तो बीते दिन शेहरटा विखे पंजाब के पहले स्कूल ऑफ एमिनेंस का उद्घाटन बड़े ही जोर शोरों के किया जाता, जिस दे पंजाब के मुख्यमंत्री सरदार भगवंत सिंह मान और दिल्ली के मुख्यमंत्री अरविंद केजरीवाल इस दे शिरकत करते हैं। ही जेडे की पंजाब के होर भी कैबिनेट मंत्री ने वह भी इस शिरकत करते हैं। उस तो बाद सोशल मीडिया के उपर भी आम आदमी पार्टी के जोड़े होर एम एल ए ने कोर बुलाए ने, तो उन्होंने वालों सोशल मीडिया के उपर भी पंजाब के लोगों इस स्कूल बंद दियां वधाइयां दित्तियां जांदियां ने। पर हुण इस दे विच दो एम एल ए जिहड़े ने उन्हां दियां चर्चावां इस वक्त काफ़ी वायरल हो रही ने, तो वह किहड़े ने, तो इस दे विच डॉक्टर इंद्रबीर सिंह निजर ਅਤੇ ਜਿਹੜੇ ਕਿ ਕੁੰਵਰ ਵਿਜੇ ਪ੍ਰਤਾਪ, ਇਹਨਾਂ ਦੋਨਾਂ ਦੇ ਜਿਹੜੇ ਵਿਚਾਰ ਨੇ ਇਸ ਸਕੂਲ ਨੂੰ ਲੈ ਕੇ, ਸਕੂਲ ਆਫ ਐਮੀਨੈਂਸ ਨੂੰ ਲੈ ਕੇ, ਤਾਂ ਇਸ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਇਸ ਵਕਤ ਬਣੇ ਹੋਏ ਨੇ। ਤਾਂ ਦੱਸ ਦਈਏ ਕਿ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਵੱਲੋਂ ਜਿਹੜਾ ਕੀ ਹੈ ਪੋਸਟ ਪਾ ਕੇ ਇਸ ਦੇ ਬਾਰੇ ਵਧਾਈਆਂ ਦਿੱਤੀਆਂ ਗਈਆਂ ਸੀ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਨਵੇਕਲੀ ਪਹਿਲ ਸਕੂਲ ਆਫ ਐਮੀਨੈਂਸ, ਤਾਂ ਇਹ ਲਿਖ ਕੇ ਉਹਨਾਂ ਦੇ ਵੱਲੋਂ ਫੋਟੋਆਂ ਪਾਈਆਂ ਗਈਆਂ ਸੀ, ਕੁਝ ਫੋਟੋਆਂ ਪਾਈਆਂ ਗਈਆਂ ਨੇ। ਜਿਹੜਾ ਕਿ ਸਕੂਲ ਆਫ ਐਮੀਨੈਂਸ ਬਣਿਆ ਗਾ, ਤਾਂ ਉਸਦੇ ਨਾਲ ਹੀ ਜਿਹੜਾ ਕਿ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੱਲੋਂ ਇਸ ਦੇ ਵਿੱਚ ਆਪਣੇ ਵਿਚਾਰ ਵੀ ਦਿੱਤੇ ਗਏ ਨੇ, ਤਾਂ ਉਹ ਵਿਚਾਰ ਜਿਹੜੇ ਨੇ ਇਸ ਵਕਤ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤੁਹਾਨੂੰ ਇੱਕ ਵਾਰ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਸਕੂਲ ਆਫ ਐਮੀਨੈਂਸ ਬਾਰੇ ਆਖਿਰ ਕੀ ਸੋਚਦੇ ਨੇ, ਉਹਨਾਂ ਦੇ ਕੀ ਵਿਚਾਰ ਨੇ। ਤਾਂ ਉਹਨਾਂ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਕਿਹਾ ਕਿ ਡਾਕਟਰ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ ਜੀ, ਇਹ ਸਕੂਲ ਮੈਨੂੰ ਵੀ ਜ਼ਰੂਰ ਦਿਖਾਵੋ ਜੇਕਰ ਇਹ ਨਵਾਂ ਬਣਿਆ ਹੋਵੇ। ਜਿੱਥੋਂ ਤੱਕ ਮੈਨੂੰ ਪਤਾ ਹੈ, ਇਹ ਪਹਿਲਾਂ ਤੋਂ ਹੀ ਬਿਹਤਰੀਨ ਸਕੂਲ ਹੈ ਅਤੇ ਇਸ ਨੂੰ ਸਮਾਰਟ ਸਕੂਲ ਪਹਿਲਾਂ ਹੀ ਬਣਾ ਦਿੱਤਾ ਗਿਆ ਸੀ ਪਿਛਲੀਆਂ ਸਰਕਾਰਾਂ ਦੇ ਵੱਲੋਂ। ਇਸ ਸਕੂਲ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਕਈ ਮੌਕਿਆਂ 'ਤੇ। ਇਹ ਜ਼ਰੂਰ ਹੈ ਕਿ ਕੁਝ ਨਵੇਂ ਰੈਨੋਵੇਸ਼ਨ ਹੁਣ ਕਰਾਏ ਗਏ ਨੇ, ਤਾਂ ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸ਼੍ਰੀ ਸਤਪਾਲ ਡਾਂਗ ਜੀ ਨੇ ਇਸ ਸਕੂਲ ਦੀ ਕਾਇਆ ਪਲਟ ਕੀਤੀ ਸੀ। ਉਹਨਾਂ ਦੇ ਭਤੀਜੀ ਮਧੂ ਡਾਂਗ ਜੀ ਨੇ ਹਾਲ ਦੇ ਵਿੱਚ ਹੀ ਇੱਕ ਫੰਕਸ਼ਨ ਇੱਥੇ ਕਰਾਏ ਸੀ ਜਿੱਥੇ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਸੀ। ਰਿਜ਼ਲਟ ਇਸ ਸਕੂਲ ਦੇ ਬਹੁਤ ਹੀ ਬਿਹਤਰੀਨ ਹੁੰਦੇ ਨੇ, ਕਾਫੀ ਸਮਾਂ ਤੋਂ ਮੈਂ ਵੇਖ ਰਿਹਾ। ਅਸੀਂ ਤਾਂ ਨਵੇਂ ਬਿਹਤਰੀਨ ਸਕੂਲ ਬਣਾਉਣ ਦੇ ਵਾਅਦੇ ਕੀਤੇ ਸੀ, ਕਿਰਪਾ ਕਰਕੇ ਚਾਨਣਾ ਪਾਵੋ ਜੀ। ਤਾਂ ਉਹਨਾਂ ਨੇ ਸਿੱਧਾ ਹੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਤੋਂ ਇਹ ਸਵਾਲ ਵੀ ਕੀਤਾ ਕਿ ਅਸੀਂ ਸਕੂਲ ਬਿਹਤਰੀਨ ਬਣਾਉਣ ਦੀ ਵਾਅਦਾ ਕੀਤਾ ਸੀਗਾ, ਪਰ ਉਹ ਸਕੂਲ ਹੁਣ ਕਿੱਥੇ ਨੇ, ਜਦਕਿ ਇਹ ਸਕੂਲ ਪਹਿਲਾਂ ਤੋਂ ਹੀ ਬਣਿਆ ਹੋਇਆ ਸੀ। ਪਹਿਲਾਂ ਦੀਆਂ ਸਰਕਾਰਾਂ ਦੇ ਵੱਲੋਂ ਹੀ ਇਹ ਸਕੂਲ ਸਮਾਰਟ ਸਕੂਲ ਬਣਿਆ ਹੋਇਆ ਗਾ ਅਤੇ ਪਹਿਲਾਂ ਦੀ ਤਰ੍ਹਾਂ ਹੀ ਜਿਹੜੇ ਨੇ ਸਕੂਲ ਦੇ ਰਿਜ਼ਲਟ ਕਾਫੀ ਵਧੀਆ ਆ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਗਾ ਕਿ ਮੈਂ ਨਿਰੰਤਰ ਇਸ ਸਕੂਲ ਦੇ ਵਿੱਚ ਜਾਂਦਾ ਰਹਿੰਦਾ ਗਾ, ਕਈ ਫੰਕਸ਼ਨਾਂ ਦੇ ਉੱਪਰ ਮੈਨੂੰ ਇਨਵਾਈਟ ਕੀਤਾ ਜਾਂਦਾ ਗਾ, ਤਾਂ ਉਸਦੇ ਵਿੱਚ ਇਹਨਾਂ ਸਕੂਲ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਰਿਜ਼ਲਟ ਕਾਫੀ ਵਧੀਆ ਆ ਰਿਹਾ ਗਾ ਅਤੇ ਸਕੂਲ ਜਿਹੜਾ ਕਿ ਉਸ ਤਰੀਕੇ ਤੋਂ ਲੈ ਕੇ ਹੁਣ ਤੱਕ ਉਸੇ ਤਰ੍ਹਾਂ ਹੀ ਆ, ਪਰ ਥੋੜ੍ਹੇ ਬਹੁਤ ਰੈਨੋਵੇਸ਼ਨ ਹੁਣ ਕਰਵਾਏ ਗਏ ਨੇ। ਤਾਂ ਉਹਨਾਂ ਦਾ ਕਹਿਣਾ ਗਾ ਕਿ ਮੈਨੂੰ ਚਾਨਣਾ ਪਾਇਆ ਜਾਵੇ ਕਿ ਸਕੂਲ ਆਫ ਐਮੀਨੈਂਸ ਹੈ ਕਿੱਥੇ। ਤਾਂ ਉਹਨਾਂ ਨੇ ਆਪਣੇ ਹੀ ਐੱਮ ਐੱਲ ਏ, ਆਪਣੀ ਪਾਰਟੀ ਦੇ ਐੱਮ ਐੱਲ ਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਵੀ ਇਹ ਸਵਾਲ ਕੀਤਾ ਗਾ, ਆਪਣੀ ਪਾਰਟੀ ਦੇ ਵੱਲ ਵੀ ਇੱਕ ਵੱਡਾ ਸਵਾਲ ਕੀਤਾ ਗਾ ਕਿ ਅਸੀਂ ਸਕੂਲ ਬਿਹਤਰੀਨ ਬਣਾਉਣ ਦੀ ਜਿਹੜੀ ਅਸੀਂ ਵਾਅਦੇ ਕੀਤੇ ਸੀ ਉਹ ਉਸ ਗੱਲ ਦੇ ਉੱਪਰ ਥੋੜ੍ਹਾ ਚਾਨਣਾ ਪਾਇਆ ਜਾਵੇ। ਤਾਂ ਇਹ ਜਿਹੜੇ ਨੇ ਵਿਚਾਰ ਜਿਹੜੇ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਇਹ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਜਿਹੜੇ ਵਿਚਾਰ ਨੇ ਇਸ ਵਕਤ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਜਿਸ ਦੇ ਵਿੱਚ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਵੱਲੋਂ ਆਪਣੀ ਹੀ ਪਾਰਟੀ ਦੇ ਐੱਮ ਐੱਲ ਏ, ਆਪਣੀ ਹੀ ਪਾਰਟੀ ਦੇ ਉੱਪਰ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ।